बस बस ਭਾਜੀ ਗੱਲ ਇਸ ਤਰ੍ਹਾਂ ਹੈ ਨਾ ਅਸੀਂ ਵੀ ਆ ਬੱਬੂ ਦੇ ਹੁਣ ਕਿੰਨੇ ਕਿੰਨੇ ਕਿਲੋ ਕਰਨਾ जो होएगा फड़िया जाएगा पूरे 50 किलो जो 20 साल करा लिया अबू बकर के ओ पर ले बारी पता ही करे हैं नहीं हुण किन्ने किलियां दा बीर लाओगे दूं दा ही 2 किलियां दा कनक दा नहीं यार अच्छा ये कली कली भी पाई जा सकदी तो फिर ला के पानी है नहीं हला अगे तो कली भी पा ली क्यों लंबा ओके दे लो पानी ला देता कल लाए पैप ना लाए पानी ते लंबड़ा बेचो की ना लेदा यूरिया ओ लेकिन यूरिया का हैं हैं यूरिया एक हाथ और मार लो हेलो तक डंगरा फलड़ा कमाल ये तक मारने पहले थोड़ा साइड तो थोड़ा जा कर दो छोड़ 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 थले ना पा मार आउंदे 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 करके पा लेंगे ओ नहीं इधर ही पा मैं बकर पा नहीं मेरा हिसाब है पूरी हो हैं हैं यार थले देना रोड़ो मीडिया में दे लंबड़ा कणक ध्यान ना बीजनी आ कणक नाले वेखो ना जाके गा होया होना ਹੁਣ ਦੱਸੋ मैं कहा ਇਹਦਾ ਬੀਜ ਵੇਖੋ ਅੱਛਾ ਐ ਵੇਖੋ ਕਿੰਨਾ ਵਕਵੇ ਵਕਵੇ ਨਾਲ ਕਿੰਨਾ ਕੁ ਡਿੱਗਾ
ਲੱਭਦਾ ਆਹ ਇੱਕ ਲਕੀਰ ਮਾਰੀ ਏ ਤੇ ਉਸ ਹਿਸਾਬ ਨਾਲ ਹਲਕਾ ਜਿਹਾ ਦਾਣਾ ਵਿੱਚ ਨਾਲ ਖਾਦ ਤੇ ਦਾਣਾ ਇਹਦੇ ਹੁਣ ਨਾਲੋਂ ਨਾਲ ਵਿੱਚ ਛੁੱਟਿਆ ਇਹ ਜੀ ਵੇਖੋ ਹੁਣ ਨਵੀਂ ਇਹਦੇ ਵਿੱਚ ਕਿੰਨੀ ਹੈ ਬਹੁਤ ਜ਼ਿਆਦਾ ਨਵੀਂ ਹੈ ਇਹਦੇ ਵਿੱਚ ਇਹ ਵੇਖੋ ਆ ਦਾਣਾ ਨਾ ਇਹ ਵੇਖੋ ਇਹ ਨਵੀਂ ਹੈ ਨਾ ਉਂਝ ਵੀ ਜਿਹੜਾ ਜਦੋਂ ਛਟਾ ਦਈਏ ਨਾ ਜਦੋਂ ਪੈਲੀ ਵਾਹੀਏ ਉਹ ਸਾਰਾ ਉੱਤੇ ਆ ਜਾਂਦਾ ਠੀਕ ਕੋਈ ਢੇਮ ਥੱਲੇ ਆ ਗਿਆ ਨਾ ਨਿਕਲਿਆ ਕੋਈ ਉਹ ਬਾਹਰ ਕੋਈ ਡੂੰਘਾ ਟੁਰ ਗਿਆ ਤਾਂ ਨਾ ਨਿਕਲਿਆ ਯਾਨੀ ਕਿ ਬਰਾਬਰ ਦਾ ਹੀ ਨਿਕਲੇਗਾ ਇਹ ਬਰਾਬਰ ਦਾ ਸਾਰਾ ਨਿਕਲੇਗਾ ਇੱਕੋ ਜਿਹਾ ਉਰਾਓ ਵੇਖੋ ਅੱਗੇ ਠੀਕ ਹੋ ਗਿਆ ਆ ਵੇਖੋ ਆ ਲਕੀਰ ਮਾਰ ਗਿਆ ਨਾ ਆ ਵੇਖੋ ਨੇ ਆ ਦਾਣੇ ਉੱਤੇ ਸੁੱਟ ਜਾਣਾ ਆ ਵੇਖੋ ਹਾਂਜੀ ਆ ਦੇ ਬਿਲਕੁਲ ਤੇ ਦਾਣੇ ਆ ਦਾਣੇ ਉੱਤੇ ਸੁੱਟ ਐ ਵੇਖੀ ਤੀਜੇ ਦਿਨ ਵੇਖੋ ਇੰਨੀ ਨਵੀਂ ਹੋਏਗੀ ਇਹਨਾਂ ਵੀ ਉੱਗ ਜਾਣਾ ਸਹੀ ਐ ਵੇਖੋ ਆ ਸਾਰੇ ਦਾਣੇ ਵਿੱਚ ਡਿੱਗਣ ਡਿਆ ਇਹਨਾਂ ਦੇ ਬਿਲਕੁਲ ਬਾਹਰ ਵੀ ਡਿੱਗਦਾ ਪਿਆ ਵਿੱਚ ਉਹ ਬਾਹਰ ਜਿਹੜਾ ਬਾਹਰ ਵੀ ਡਿੱਗਦਾ ਉਹ ਇੰਨੀ ਨਵੀਂ ਹੈ ਪੈਲੀ ਦੇ ਵਿੱਚ ਆ ਵੇਖੋ ਬਿਲਕੁਲ ਜ਼ਬਰਦਸਤ ਇਹਦਾ ਮਤਲਬ ਇਸ ਤਰ੍ਹਾਂ ਪਾਣੀ ਦੀ ਬਚਤ ਪੈਸਿਆਂ ਦੀ ਬਚਤ ਵਕਤ ਦੀ ਬਚਤ ਵੇਖੋ ਇੱਕ ਟਰੈਕਟਰ ਨਾਲ ਵਾਵਾਂਗੇ ਨਾ ਤੇ ਬੜਾ ਖਰਚਾ ਆਏਗਾ ਡੀਜ਼ਲ ਸਾੜਨ ਦਾ ਪਹਿਲਾਂ ਤਵੇ ਮਾਰਾਂਗੇ ਤਵੇ ਮਾਰ ਕੇ ਫਿਰ ਰੂਟਰ ਮਾਰਾਂਗੇ ਠੀਕ ਤੇ ਹੁਣ ਇਸ ਤਰ੍ਹਾਂ ਹੀ ਬਸ ਸਿੰਗਲ ਹੀ ਬਸ ਆ ਜੋ ਕੁਝ ਹੋ ਗਿਆ ਜੇ ਖਾਦ ਵੀ ਪੈ ਗਈ ਚਲਿਏ ਟਰੈਕਟਰ ਦੇ ਕੋਲ ਵੇਖੀਏ ਜਰਾ ਆਹੋ ਆ ਜਾਓਗੇ ਚਲੋ ਕਿੰਨਾ ਜੇ ਖੋਲੋ ਥੋੜਾ ਚਲੋ ਦੋ ਹੀ ਖੁੱਲ ਗਿਆ ਖੁੱਲ ਗਿਆ